गया जो तू इतनी वो क्यों कर रही है ना कि इन लव एक्टिंग क्यों कर रही थिएटर वाली एक्टिंग नहीं करनी बच्चे फिर मैंने रियलाइज होया पर तामी मैं दूजी आई गेस दो तीन बारी सर नु मैं इदा ऑडिशन बना के भेजी उन्हें मैं ओदे तामी उस सगा थिएटर वाला एलिमेंट सो ए निमरत दा किरदार जोत नाल कितना कनेक्टेड है और की रियल लाइफ दे विच जोत इदा दी है 95% मैच करता है जिदा दी हैगी है कि थॉटफुल है फ्रेंड्स दी हेल्प करनी पढ़न लिखन वाली है ड्रीम्स है अपने गोल्स है ते कितने लोग हुन जोत नु ऐसा निमरत मतलब जानना उन्होंने शुरू कर दिता है और कई बार भलेखन नाल तुस ए समझदे कि इन्हां दा नाम जिहड़ा है निमरत ही है जोत नहीं है भज दौड़ तो मैं बहुत की है तो टफ भी रही है हूँ ना कि थोड़ा होर है कि जो पहला 5-6 साल की मैं लगता मेरी स्ट्रगल 2015 च मेरी ग्रेजुएशन खत्म हुई सी तो उस तो बाद आई वेंट टू बॉम्बे तो 2 साल बॉम्बे तो बहुत ज़्यादा वो अलग स्ट्रगल सी वो तो अलग ऑडिशन नहीं कोई लेंदा सी ऑडिशन देखदा नहीं सीगा उन्होंने मेरी शक्ल देख के लगता सी अरे तो बोलती भी नहीं इनू एक ही काम करोगी इनू की एक्टिंग आँदी होगी मैं आपनों जिम्मे छोटी छोटी चीज़ तो बहुत क्रिटिसाइज़ मैं सेल्फ क्रिटिसाइज़ बहुत करती हूँ कि कितने कितने मेरी एक्टिंग कमी सी या लुक्स कमी सी या इन जनरल जिम्मे सेट बिहेवियर भी सत श्री अकाल तुसी देख रहे हो जगबानी टीवी ते बॉलीवुड तड़का पंजाबी मैं हां तुहाडे नाल नेहा मनहास और अज तुहाडी मुलाकात असीं करवाण जा रहे हां जोत अरोड़ा जी दे नाल जोत अरोड़ा ने 2018 दे विच फिल्म असीज़ दे नाल पंजाबी फिल्म इंडस्ट्री विच अपना डेब्यू किया और हाल ही दे विच उन्हां दी वैब सीरीज़ यार चले बाहर द फर्स्ट जिहड़ा सीज़न है वह रिलीज़ होया लोगों ने एज़ निमरत उन्होंने बहुत प्यार दिता और इस वेले जोत साडे नाल मौजूद है जोत तुहाडा बहुत बहुत स्वागत है थैंक यू सो मच सो असीज़ तो सफ़र की शुरुआत हुई और यार चले बाहर रीसेंटली है ना तुसी निमरत दा किरदार ओदे विच जिहड़ा प्ले किया निभाया लोगों ने बहुत पसंद किया सो सीज़न 1 जिहड़ा है ओवर हो चुका है हुण सीज़न 2 दी जिहड़ी वेट है बहुत ज़्यादा लोग बेसब्री ना कर रहे हैं सो निमरत नूं DMs आ रहे लोग पूछ रहे कि कदों निमरत असीं देखांगे YCB 2 दे विच बहुत ज़्यादा आई मीन एक्सपैक्टेशन तो बहुत ज़्यादा DMs आउंदे आ हुण ते डेली बेसिस ते लाइक मे बी 200-300 इन्ने दे आई जांदे अच्छा एंड आ सारे जो सीजन 1 खत्म होया सीगा वो अनएक्सपेक्टेडली खत्म हो गया बिल्कुल ते उदो लोका ने डिसअपॉइंटमेंट भी बहुत एक्सप्रेस की थी कि एदा होना नहीं चाहिए था सी एदा साडा इंटरेस्ट बनया सी लाइक मैं तो 2 हफ्ते तक खुद देखदी रही मैं कहा आ क्यों नहीं रहे एपिसोड जब मैं हार के रैबी जी नु मैसेज किया कि क्यों नहीं आ रहे तो नहीं डेफिनेटली उन्होंने अपना रीजन दसया कि है बट हुन शूट मैं लगता स्टार्ट होने वाला है हाँ जी हुन नेक्स्ट वीक तो शूट शुरू है ते पिछले हफ्ते प्रेस कॉन्फ्रेंस हुई थी सेकंड सीजन दी फिर लोगों ने थोड़ी जी होंदा कि थोड़ा सबर आ गया सबर हो गया पेशेंस हो गया कि हां शूट होगा ते हुन आऊंगा जल्दी अच्छा कितने लोग हुन जोत नु ऐसा निमरत मतलब जानना उन्होंने शुरू कर दिता है और कई बार भलेखन नाल तुस ए समझदे कि इन्हां दा नाम जिहड़ा है निमरत ही है जोत नहीं है नहीं मोस्टली हुन रिकगनाइज सारे निमरत तो ही कर रहे हैं मैं जिते भी जाने हूँ मतलब जिते अमृतसर भी चले जाओ कितने बाहर चले जाओ तो पहचान लेंगे कि हाँ तुम YCB वाले होना निमरत होना निमरत होना तो पहचान तो सारे निमरत ही लाया बट लाइक रियल नेम लोगों को पता है तो जो असीज फिल्म थोड़ा डेब्यू होया 2018 असीज फिल्म किमें मिली सी राणा रणबीर जी होनी बहुत वड्डा नाम है पंजाबी इंडस्ट्री का राइट बहुत सूझवान लोगों के आते हैं सो उन्होंने किमें थोड़ा सबब बनया काम करन दा ਉਹਨਾਂ ਨਾਲ ਐਕਚੁਅਲੀ ਉਸ ਟਾਈਮ 'ਤੇ ਮੈਂ ਥੀਏਟਰ ਕਰ ਰਹੀ ਸੀਗੀ ਕਾਲਜ ਅਤੇ ਯੂਥ ਫੈਸਟੀਵਲਸ 'ਚ ਜਿੱਦਾਂ ਪਾਰਟੀਸਪੇਟ ਕਰੀਦਾ ਅਤੇ ਯੂਥ ਫੈਸਟੀਵਲ 'ਚ ਜਿਵੇਂ ਮੈਂ ਮਾਈਮ ਵਗੈਰਾ ਵੀ ਕਰਦੀ ਹਾਂ ਅਤੇ ਪਾਪਾ ਨੇ ਕੁਛ ਪ੍ਰਾਈਜ਼ ਆਇਆ ਸੀਗਾ ਅਤੇ ਪਲੇਅ ਦਾ ਵੀ ਜਿੱਦਾਂ ਅਤੇ ਪਾਪਾ ਨੇ ਪੋਸਟ ਪਾਈ ਸੀਗੀ ਇੱਦਾਂ ਜਿੱਦਾਂ ਇੱਕ ਪਾਸੇ ਪਲੇਅ ਦੀ ਫੋਟੋ ਸੀਗੀ ਅਤੇ ਆਈ ਗੈਸ ਇੱਕ ਪਾਸੇ ਮੇਰੀ ਫੋਟੋ ਸੀਗੀ ਔਰ ਇੱਕ ਪਾਸੇ ਪਾਪਾ ਨੇ ਮਾਈਮ ਦੀ ਫੋਟੋ ਲਾਈ ਸੀ ਜਿਹਦੇ ਵਿੱਚ ਪੂਰਾ ਫੇਸ ਪੇਂਟ ਕੀਤਾ ਹੁੰਦਾ ਐਂਡ ਬਲੈਕ ਕੋਸਟਿਊਮ ਅਤੇ ਆਈ ਗੈਸ ਉਹੀ ਉੱਥੋਂ ਹੀ ਸਰ ਨੇ ਰਾਣਾ ਰਣਵੀਰ ਸਰ ਨੇ ਦੇਖਿਆ ਸੀਗਾ ਅਤੇ ਫਿਰ ਉਹਨਾਂ ਨੇ ਪਾਪਾ ਨੂੰ ਕਿਹਾ ਕਿ ਹਾਂ ਇੱਦਾਂ ਦਾ ਕੈਰੈਕਟਰ ਹੈਗਾ ਅਤੇ ਜਿਵੇਂ 15-16 ਸਾਲ ਦੀ ਲੜਕੀ ਦਾ ਕੈਰੈਕਟਰ ਸੀਗਾ ਅਤੇ ਉਹਦੇ 'ਚ ਤਾਂ ਸਰਪ੍ਰਾਈਜ਼ਿੰਗਲੀ ਆਡੀਸ਼ਨ ਵੀ ਨਹੀਂ ਲਿੱਤਾ ਅਤੇ ਮੈਨੂੰ ਲੱਗਦਾ ਸਰ ਨੇ ਇਸੇ ਤੋਂ ਕਿਹਾ ਥੀਏਟਰ ਐਕਟਰ ਹੈ ਅਤੇ ਸਰ ਨੇ ਸਿਲੈਕਟ ਕਰ ਲਿਆ ਅਤੇ ਸਿੱਧਾ ਸ਼ੂਟ ਇਹ ਜਰਨੀ ਕਿਵੇਂ ਦੀ ਹੁਣ ਤੱਕ ਰਹੀ ਹੈ ਤੁਹਾਡੇ ਲਈ ਟਫ ਰਹੀ ਹੈ ਈਜ਼ੀ ਰਹੀ ਹੈ ਹਰ ਚੀਜ਼ ਇੱਕ ਥੀਏਟਰ 'ਤੇ ਮਿਲ ਗਈ ਹੈ ਜਾਂ ਫਿਰ ਉਹਦੇ ਲਈ ਬਹੁਤ ਭੱਜ ਦੌੜ ਕਰਨੀ ਪਈ ਹੈ ਦੇਖੋ ਭੱਜ ਦੌੜ ਤਾਂ ਮੈਂ ਬਹੁਤ ਕੀਤੀ ਹੈ ਅਤੇ ਟਫ ਵੀ ਰਹੀ ਹੈ ਹੁਣ ਨਾ ਕਿ ਥੋੜ੍ਹਾ ਹੋਰ ਹੈ ਕਿ ਜੋ ਪਹਿਲਾਂ
5-6 ਸਾਲ ਦੀ ਮੈਨੂੰ ਲੱਗਦਾ ਮੇਰੀ ਸਟਰਗਲ 2015 'ਚ ਮੇਰੀ ਗ੍ਰੈਜੂਏਸ਼ਨ ਖਤਮ ਹੋਈ ਸੀ ਅਤੇ ਉਸ ਤੋਂ ਬਾਅਦ ਆਈ ਵੈਂਟ ਟੂ ਬੋਂਬੇ ਅਤੇ 2 ਸਾਲ ਬੋਂਬੇ ਤਾਂ ਬਹੁਤ ਜ਼ਿਆਦਾ ਉਹ ਅਲੱਗ ਸਟਰਗਲ ਸੀ ਉਹ ਤਾਂ ਅਲੱਗ ਸਟਰਗਲ ਸੀ ਕਿਉਂਕਿ ਇੱਦਾਂ ਹੁੰਦਾ ਨਾ ਕਿ ਅੰਮ੍ਰਿਤਸਰ ਤੋਂ ਨਿਕਲ ਕੇ ਮੈਂ ਤਾਂ ਚੰਡੀਗੜ੍ਹ ਵੀ ਨਹੀਂ ਪਹਿਲਾਂ ਗਈ ਮੈਂ ਸਿੱਧੇ ਬੋਂਬੇ ਚਲੀ ਗਈ ਅਤੇ ਘਰ 'ਚ ਜਿੱਦਾਂ ਆਪਣੇ ਸ਼ਹਿਰ 'ਚ ਬਹੁਤ ਹੀ ਪ੍ਰੋਟੈਕਟਿਵ ਮਾਹੌਲ ਹੁੰਦਾ ਅਤੇ ਬਾਹਰ ਜਾ ਕੇ ਇੱਕਦਮ ਹੀ ਉਹ ਇੰਨਾ ਜ਼ਿਆਦਾ ਐਕਸਪੋਜ਼ਰ ਮਿਲ ਗਿਆ ਅਤੇ ਉਹ ਜਿੱਦਾਂ ਹੁੰਦਾ ਨਾ ਰਿਐਲਿਟੀ ਫਿਰ ਅਸਲੀਅਤ ਕੀ ਹੈ ਲਾਈਫ ਦੀ ਉਹ ਪਤਾ ਲੱਗਦੀ ਹੈ ਅਤੇ ਬੋਂਬੇ 'ਤੇ ਜਿੱਦਾਂ ਕਾਫੀ ਡਿਪਰੈਸਿੰਗ ਸੀਗਾ ਫਿਰ ਵਾਪਸ ਆ ਕੇ ਫਿਰ ਆਪਣੀ ਪੋਸਟ ਗ੍ਰੈਜੂਏਸ਼ਨ ਕੰਪਲੀਟ ਕੀਤੀ ਫਿਰ ਨਾਲ ਨਾਲ ਮਤਲਬ ਮੈਂ ਥੀਏਟਰ ਕਰਦੀ ਰਹੀ ਅਤੇ ਵਿੱਚ ਵਿੱਚ ਜਿਵੇਂ ਇੱਕ ਅੱਧੀ ਹਿੰਦੀ ਮੂਵੀ ਸੀਗੀ ਵੀਰੇ ਕੀ ਵੈਡਿੰਗ ਜਿਮੀ ਸ਼ੇਰਗਿੱਲ ਵਾਲੀ ਅਤੇ ਉਹਦੇ 'ਚ ਵੀ ਮੈਂ ਕੈਮਿਓ ਵਗੈਰਾ ਮੇਰਾ ਸੀਗਾ ਅਤੇ ਬਸ ਇੱਦਾਂ ਹੀ ਫਿਰ ਨਾਲ ਨਾਲ ਸਟੱਡੀ ਵੀ ਕੰਟੀਨਿਊ ਰੱਖੀ ਫਿਰ ਨਾਲ ਨਾਲ ਇਸ ਲਾਈਨ 'ਚ ਵੀ ਬਟ ਜੀ ਤੁਸੀਂ ਆਪਣੀ ਗੱਲ ਪਲੀਜ਼ ਕੰਪਲੀਟ ਕਰ ਲਓ ਅਤੇ ਮਤਲਬ ਠੀਕ ਹੈ ਲਾਈਕ ਉਹ ਲਾਈਕ ਇਫ ਆਈ ਲੁੱਕ ਬੈਕ ਤਾਂ ਕਾਫੀ ਹੁਣ ਉਸ ਟਾਈਮ ਤਾਂ ਬਹੁਤ ਡਿਪਰੈਸਿੰਗ ਲੱਗਦਾ ਸੀਗਾ ਕਿ ਲਾਈਕ ਆਈ ਵਾਜ਼ ਐਕਚੁਅਲੀ ਵੈਰੀ ਡਿਪਰੈਸ ਅਤੇ ਘਰ ਆ ਕੇ ਜਿੱਦਾਂ ਕੋਈ ਆਡੀਸ਼ਨ ਵਧੀਆ ਨਹੀਂ ਹੋਣਾ ਜਾਂ ਕਈ ਤਰ੍ਹਾਂ ਦੇ ਲੋਕ ਮਿਲਦੇ ਹੈ ਨਾ ਅਤੇ ਡੀਲ ਕਰਨਾ ਨਹੀਂ ਆਉਂਦਾ ਸੀਗਾ ਕਿ ਕਿਹਦੇ ਨਾਲ ਕਿੰਨੀ ਗੱਲ ਕਰਨੀ ਹੈ ਅਤੇ ਜਾਂ ਕਿਸੇ ਨੇ ਕੁਛ ਕਹਿ ਦੇਣਾ ਅਤੇ ਗੱਲ ਪਿੰਚ ਹੋ ਜਾਣੀ ਘਰ ਆ ਕੇ ਰੋਣਾ ਅਤੇ ਉਸ ਟਾਈਮ 'ਤੇ ਤਾਂ ਲੱਗਦਾ ਸੀਗਾ ਬਟ ਹੁਣ ਇੱਦਾਂ ਲੱਗਦਾ ਕਿ ਉਹ ਮੇਰਾ ਐਕਚੁਅਲੀ ਇੱਕ ਇਟ ਰੀਲੀ ਹੈਲਪਡ ਮੀ ਕਿ ਜਿੱਦਾਂ ਪੋਲਿਸ਼ਿੰਗ ਪੀਰੀਅਡ ਹੁੰਦਾ ਕਿ ਬਹੁਤ ਸਾਰੀਆਂ ਚੀਜ਼ਾਂ ਸਿੱਖੀਆਂ ਲੋਕਾਂ ਨਾਲ ਡੀਲ ਕਿੱਦਾਂ ਕਰਨਾ ਆ ਐਕਟਿੰਗ ਵਾਈਜ਼ ਬਹੁਤ ਹੀ ਲਾਈਕ ਥੀਏਟਰ ਕਰਕੇ ਲਾਈਕ ਸਕਿੱਲਸ ਆਪਣੇ 'ਚ ਲੈ ਕੇ ਆਈਆਂ ਅਤੇ ਹੁਣ ਇੱਦਾਂ ਲੱਗਦਾ ਕਿ ਆਲ ਆਫ ਇਟ ਇਜ਼ ਐਕਚੁਅਲੀ ਪੇਇੰਗ ਮੀ ਬੈਕ ਸੋ ਮੁੰਬਈ ਦੇ ਵਿੱਚ ਜ਼ਿਆਦਾ ਡਿਪਰੈਸਿੰਗ ਕੀ ਸੀਗਾ ਇਕੱਲੇ ਰਹਿਣਾ ਉੱਥੇ ਜਾਂ ਫਿਰ ਲੋਕਾਂ ਦੀ ਗੱਲਾਂ ਜ਼ਿਆਦਾ ਪਿੰਚ ਕਰਦੀਆਂ ਸੀ ਕਿਉਂਕਿ ਇਕੱਲੇ ਜਦੋਂ ਹੁੰਦੇ ਹੋ ਬੰਦਾ ਘਰ ਕੋਈ ਨਹੀਂ ਤੁਹਾਨੂੰ ਸਾਂਭਣ ਵਾਲਾ ਹੈ ਨਾ ਨਹੀਂ ਇਕੱਲੇ ਤਾਂ ਨਹੀਂ ਸੀ ਮੇਰਾ ਬ੍ਰਦਰ ਦੇ ਨਾਲ ਹੀ ਸੀਗੀ ਆਪਾਂ ਫਲੈਟ ਸ਼ੇਅਰ ਕਰਦੇ ਸੀ ਮੰਮਾ ਵੀ ਜਦੋਂ ਮੈਂ ਇਨੀਸ਼ਲੀ ਗਈ ਫੋਰ 3 ਮੰਥਸ ਮੰਮਾ ਵਾਜ਼ ਦੇਅਰ ਕਿ ਥੋੜ੍ਹਾ ਸੈਟਲ ਡਾਊਨ ਹੋ ਜਾਏ ਅਤੇ ਫਿਰ ਜਦੋਂ ਮੰਮਾ ਵਾਪਸ ਆ ਗਏ ਐਕਚੁਅਲੀ ਉੱਥੇ ਰੂਟੀਨ ਇੱਦਾਂ ਹੁੰਦੀ ਸੀ ਕਿ ਸਵੇਰੇ 10-11 ਵਜੇ ਉੱਠ ਕੇ ਚਲੇ ਜਾਣਾ ਅਤੇ ਮੈਂ ਮਲਾਡ ਰਹਿੰਦੀ ਸੀ ਅਤੇ ਮਲਾਡ ਤੋਂ ਅੰਧੇਰੀ ਜਿੱਦਾਂ 40-45 ਮਿੰਟਸ ਦੀ ਡਰਾਈਵ ਹੁੰਦੀ ਆ ਅਤੇ ਆਟੋ 'ਚ ਇੱਦਾਂ ਚਲੇ ਜਾਣਾ ਅਤੇ ਉੱਥੇ ਤਾਂ ਨਵੰਬਰ ਡਿਸੰਬਰ 'ਚ ਵੀ ਜਿੱਦਾਂ ਸਮੁੰਦਰ 'ਚ ਧੂਆ ਨਿਕਲਦਾ ਹੁੰਦਾ ਇੰਨੀ ਗਰਮੀ ਇੰਨੀ ਗਰਮੀ ਹੁੰਦੀ ਅਤੇ ਉਹ ਬਸ ਮੇਕਅਪ ਕਰਕੇ ਜਾਣਾ ਅਤੇ ਸਾਰਾ ਪਹੁੰਚਦੇ ਸਾਰਾ ਖਰਾਬ ਹੋ ਜਾਣਾ ਫਿਰ ਇਹ ਹੈ ਫਿਰ ਇੱਧਰ ਆਡੀਸ਼ਨ ਦੇ ਤਾ ਮਤਲਬ ਸਾਰਾ ਦਿਨ ਆਡੀਸ਼ਨ ਦਿੰਦੇ ਰਹੋ ਫਿਰ ਵਾਪਸ ਆ ਜਾਣਾ ਬਸ ਇਹੀ ਸੀਗਾ ਫਿਰ ਮੇਰੇ ਨਾਲ ਤਾਂ ਇੱਦਾਂ ਹੋਇਆ ਲਾਈਕ ਬਹੁਤ ਵਧੀਆ ਵਧੀਆ ਪ੍ਰੋਜੈਕਟਸ 2-3 ਜਿੱਦਾਂ ਕਈਆਂ 'ਚ ਸਿਲੈਕਸ਼ਨ ਵੀ ਹੋ ਗਈ ਪਰ ਮੂਵੀ ਔਨ ਫਲੋਰ ਨਹੀਂ ਗਈ ਫਿਰ ਕਈਆਂ 'ਚ ਜਿੱਦਾਂ ਹੁੰਦਾ ਨਾ ਕਿ 2 ਕੁੜੀਆਂ ਸਿਲੈਕਟ ਕਰਦੇ ਕਹਿੰਦੇ ਨੇ ਕਿ ਹਾਂ ਕਿ ਉਹ 2 ਕੁੜੀਆਂ ਹੈਗੀਆਂ ਉਹਨਾਂ ਦੋਨਾਂ 'ਚ ਕੋਈ ਇੱਦਾਂ ਸਿਲੈਕਟ ਆਪਾਂ ਕਰਾਂਗੇ ਅਤੇ ਐਂਡ ਇਟ ਵਾਜ਼ ਆਲਵੇਜ਼ ਦੀ ਅਦਰ ਗਰਲ ਫਿਰ ਮੈਂ ਥੋੜ੍ਹੀ ਡਿਸਅਪੁਆਇੰਟ ਹੋ ਗਈ ਸੀ ਯਾਰ ਕੀ ਹੋ ਰਿਹਾ ਫਿਰ ਚਲੋ ਹੁੰਦਾ ਨਾ ਕਿ ਜੋ ਲਿਖਿਆ ਹੁੰਦਾ ਉਹ ਤਾਂ ਇਵੈਂਚੁਅਲੀ ਮਿਲਦਾ ਹੀ ਆ ਸੋ ਜਦੋਂ 2018 ਵਿੱਚ ਇੱਥੇ ਤੁਸੀਂ ਫਿਲਮ ਕਰ ਲਈ ਪਹਿਲੀ ਹੈ ਨਾ ਫਿਰ ਉਸ ਤੋਂ ਬਾਅਦ ਓਬਵੀਅਸਲੀ ਦਿਮਾਗ ਦੇ ਵਿੱਚ ਆਇਆ ਹੋਵੇਗਾ ਕਿ ਜੋ ਵਟ ਨੈਕਸਟ ਹੈ ਨਾ ਹੁਣ ਅੱਗੇ ਕੀ ਕਰਾਂਗੇ ਫਿਰ ਜਮਰੋਦ ਵੀ ਤੁਹਾਡੀ ਆਈ ਫਿਲਮ ਹੈ ਨਾ ਉਸ ਦੇ ਵਿੱਚ ਇੱਕ ਹੋਰ ਫਿਲਮ ਸੀ ਸਲਿਊਟ ਕਰਕੇ ਸੀ ਔਰ ਉਸ ਤੋਂ ਬਾਅਦ ਫਿਰ ਜਦੋਂ ਇੱਕ ਟਾਈਮ ਆ ਗਿਆ ਲੋਕਡਾਊਨ ਦਾ ਉਹ ਪੀਰੀਅਡ ਬਹੁਤ ਸਾਰਿਆਂ ਲਈ ਬੜਾ ਔਖਾ ਸੀਗਾ ਰਾਈਟ ਦੋ ਆਪਾਂ ਆਪਣੀ ਫੈਮਿਲੀਜ਼ ਨਾਲ ਸੀਗੇ ਸੇਫ ਸੀਗੇ ਬਟ ਸਟਿਲ ਇੱਕ ਸੀਗਾ ਕਿ ਹੁਣ ਕੰਮ ਨੂੰ ਲੈ ਕੇ ਕੀ ਕਰਾਂਗੇ ਹੁਣ ਜਿਹੜੇ ਇਨਸਾਨ ਥੀਏਟਰ ਕਰਦੇ ਹੈ ਜਾਂ ਜਿਨ੍ਹਾਂ ਦਾ ਪਿਆਰ ਹੀ ਪਹਿਲਾ ਕੈਮਰਾ ਹੈ ਸੋ ਉਹਨਾਂ ਲਈ ਬਹੁਤ ਔਖਾ ਸੀਗਾ ਦੂਰ ਰਹਿਣਾ ਕਿਉਂਕਿ ਕੁਛ ਪ੍ਰੋਜੈਕਟ ਜਿਹੜਾ ਹੈ ਸ਼ੂਟ ਨਹੀਂ ਹੋ ਪਾ ਰਿਹਾ ਸੀ ਫਿਰ ਜਦੋਂ ਇਹ ਲੋਕਡਾਊਨ ਖਤਮ ਹੋਇਆ ਉਸ ਤੋਂ ਬਾਅਦ ਜੋਤ ਨੇ ਕਿੰਨਾ ਕੁ ਟਰਾਈ ਕੀਤਾ ਕਿ ਯਾਰ ਮੈਂ ਕੋਈ ਹੋਰ ਅੱਛੀ ਫੀਚਰ ਫਿਲਮ ਦੇ ਵਿੱਚ ਜਿਹੜਾ ਹੈ ਮੈਂ ਆ ਸਕਾਂ ਵੈਸੇ ਸਰਪ੍ਰਾਈਜ਼ਿੰਗਲੀ ਲੋਕਡਾਊਨ ਮੇਰੇ ਲਈ ਇਟ ਵਾਜ਼ਨਟ ਹਾਰਡ ਔਨ ਮੀ ਮੈਂ ਥੋੜ੍ਹਾ ਚਿਲ ਕੇ ਕਿ ਮੈਂ ਇੰਟਰੋਵਰਟ ਆ ਅਤੇ ਘਰੇ ਰਹਿਣਾ ਮੈਨੂੰ ਵਧੀਆ ਲੱਗਦਾ ਬਟ ਇਹ ਹੈ ਕਿ ਮੈਂ ਜੋ ਲੋਕਡਾਊਨ ਦਾ ਪੀਰੀਅਡ ਮੈਂ ਲਾਈਕ ਯੂਟੀਲਾਈਜ਼ ਕੀਤਾ ਲੋਕਡਾਊਨ ਤੋਂ ਪਹਿਲਾਂ ਵੀ ਫਿਲਮਸ ਕਿਉਂਕਿ ਲੋਕਡਾਊਨ ਤੋਂ ਆ ਗਏ 3-4 ਮਹੀਨੇ ਪਹਿਲਾਂ ਹੀ ਮੈਂ ਵਾਪਸ ਆਈ ਹੋਣੀ ਆ ਮੈਂ ਕੈਨੇਡਾ ਸੀਗੀ ਅਤੇ ਜਦੋਂ ਮੈਂ ਵਾਪਸ ਆਈ ਫਿਰ ਮੈਂ ਇੱਕ ਪ੍ਰੋਜੈਕਟ ਨਿਡਰ ਫਿਲਮ ਮੈਂ ਉਹ ਵੀ ਕੀਤੀ ਹੈ ਅਤੇ ਉਹ ਜੇ ਰਿਲੀਜ਼ ਨਹੀਂ ਹੋਈ ਉਹ ਕੀਤੀ ਐਂਡ ਆ ਗਿਆ ਉਹ ਸ਼ੂਟ ਕਰ ਹੀ ਰਹੇ ਸੀ ਜਦੋਂ ਲੋਕਡਾਊਨ ਹੋ ਗਿਆ ਐਂਡ ਦੈਨ ਫਿਰ ਕਰੇ ਲਾਈਕ ਆਈ ਵਾਜ਼ ਕੁਆਇਟ ਪ੍ਰੋਡਕਟਿਵ ਕਿ ਜਿੱਦਾਂ ਆਪਣਾ ਵਰਕਆਊਟ ਕਰ ਲਿਆ ਆਇਲਸ ਦਾ ਐਗਜ਼ਾਮ ਦੇਣਾ ਸੀ ਆਇਲਸ ਐਗਜ਼ਾਮ ਦੇਤਾ ਐਂਡ ਮੈਨੂੰ ਡਾਂਸ ਦਾ ਬਹੁਤ ਸ਼ੌਂਕ ਰਿਹਾ ਅਤੇ ਮੈਂ ਯੂਟਿਊਬ ਤੋਂ ਦੇਖ ਦੇਖ ਕੇ ਡਾਂਸ ਮੈਂ ਪੂਰਾ 2-1.5 ਸਾਲ ਮੈਂ ਕੀਤਾ ਲਾਈਕ ਮੈਂ ਕੁਛ ਨਾ ਕੁਛ ਮੈਂ ਕਰਦੀ ਰਹੀ ਬੁੱਕਸ ਪੜ੍ਹ ਲਈਆਂ ਅਤੇ ਉਹ ਤਾਂ ਯੂਜ਼ਫੁੱਲ ਸੀਗਾ ਐਂਡ ਦੈਨ ਫਿਰ ਲੋਕਡਾਊਨ ਤੋਂ ਬਾਅਦ ਵੀ ਟੂਵਰਡਸ ਦੀ ਐਂਡ ਆਫ 2020 ਮੈਂ ਪਰਮਸ਼ਿਵ ਸਰ ਹੈਗੇ ਅਤੇ ਉਹਨਾਂ ਦੇ ਨਾਲ ਮੈਂ PTC ਦੀ ਫੀਚਰ ਫਿਲਮ ਸੀਗੀ ਫੀਚਰ ਕਾਇੰਡ ਆਫ ਫੀਚਰ ਫਿਲਮ ਹੀ ਸੀਗੀ ਬੋਕਸ ਆਫਿਸ ਜਿਹੜੀ PTC ਬੋਕਸ ਆਫਿਸ 'ਤੇ ਮੂਵੀਜ਼ ਆਉਂਦੀਆਂ ਰਾਹਗੀਰ ਧਨਵੀਰ ਸਿੰਘ ਜਿਨ੍ਹਾਂ ਦੀ ਹੁਣ ਆਈ ਹੈ 10ਵੀਂ ਮੂਵੀ ਆਈ ਹੈ
ਨੈਟਫਲਿਕਸ 'ਤੇ, ਉਹ ਮੇਰੇ ਓਪੋਜ਼ਿਟ ਸੀਗੇ, ਉਹ ਕੀਤੀ, ਫਿਰ ਇੱਕ ਅੱਧਾ ਹੋਰ ਵਿੱਚ ਪ੍ਰੋਜੈਕਟ ਸੀਗਾ, ਐਂਡ ਦੈਨ ਫਿਰ ਹੌਲੀ ਹੌਲੀ ਫਿਰ ਇਹਦੇ ਲਈ ਆਡੀਸ਼ਨ ਦਿੱਤਾ ਯਾਰ ਚੱਲੇ ਬਾਹਰ ਵਾਸਤੇ, ਅਤੇ ਮਤਲਬ ਠੀਕ ਹੈ ਟਾਈਮ ਨਿਕਲ ਗਿਆ। ਤੁਸੀਂ ਦੱਸਿਆ ਕਿ ਮੈਂ ਆਇਲਸ ਕੀਤੀ, ਉਹ ਤਾਂ ਉਹ ਕਿੰਨੇ ਕੁ ਬੈਂਡ ਸਕੋਰ ਕੀਤੇ ਸੀ ਤੁਸੀਂ? ਆਇਲਸ ਹੁਣ ਜਿਹੜੇ ਪੇਪਰ ਦਿੱਤਾ ਸੀ 7.5। ਓਕੇ, ਸੋ ਕਿੱਥੋਂ ਲਈ ਟਰਾਈ ਕੀਤਾ ਸੀਗਾ? ਮੈਂ ਕੈਨੇਡਾ। ਓਕੇ, ਹਾਂਜੀ। ਤੇ ਹੁਣ ਮਤਲਬ ਤੁਸੀਂ ਜਾ ਕੇ ਵਾਪਸ ਆਏ ਹੋ, ਤੇ ਹੁਣ ਕੋਈ ਪਲਾਨ ਨਹੀਂ ਹੈ ਦੁਬਾਰਾ ਜਾਣ ਦਾ? ਨਹੀਂ, ਜਾਣ ਦਾ ਪਲਾਨ ਹੈਗਾ ਤਾਂ ਹੀ ਪੇਪਰ ਦਿੱਤਾ। ਓਕੇ, ਅੱਛਾ ਨਹੀਂ ਤੁਸੀਂ ਕਹਿ ਰਹੇ ਹੋ ਮੈਂ ਗਈ ਸੀ ਲੋਕਡਾਊਨ ਤੋਂ ਪਹਿਲੇ ਗਏ ਸੀਗੇ? ਹਾਂਜੀ, ਲੋਕਡਾਊਨ ਤੋਂ ਪਹਿਲਾਂ ਮੈਂ 2019 ਚ ਉੱਤੇ ਲਾਈਕ ਘੁੰਮਣ ਲਈ ਗਈ ਸੀ, ਮੈਂ ਵੀਜ਼ਾ ਸੀਗਾ, ਤੇ ਕਿਉਂਕਿ ਮੇਰੇ ਸਾਰੇ ਫਰੈਂਡਸ ਵੀ ਬਾਹਰ ਆ ਤੇ ਰਿਲੇਟਿਵਸ ਵੀ ਆਲਮੋਸਟ ਸਾਰੇ ਬਾਹਰ ਹੀ ਆ, ਤੇ ਉਸ ਟਾਈਮ ਮੇਰੀ ਪੋਸਟ ਗ੍ਰੈਜੂਏਸ਼ਨ ਕੰਪਲੀਟ ਹੋਈ ਸੀਗੀ, ਤੇ ਫਿਰ ਪਾਪਾ ਵਾਸ ਲਾਈਕ ਕਿ ਹਾਂ ਚੱਲ ਕੋਈ ਨਹੀਂ ਘੁੰਮਿਆ ਹੁਣ ਘੁੰਮਿਆ। ਬਟ ਉਹ ਤੋਂ ਉੱਥੇ ਵੀ ਮੈਂ 2 ਮਹੀਨੇ ਸੀਗੇ ਨਾ, ਉੱਥੇ ਵੀ ਮੈਂ ਹੋਮਸਿਕ ਹੋ ਗਈ ਸੀ, ਉੱਥੇ ਵੀ ਲੱਗ ਰਹੀ ਸੀ ਯਾਰ ਹੁਣ ਘਰ ਜਾਣਾ ਘਰ ਜਾਣਾ, ਬਟ ਜਦੋਂ ਦਿੱਲੀ ਟੱਚ ਡਾਊਨ ਹੋਇਆ ਉਦੋਂ ਯਾਰ ਮੈਂ ਕਿਉਂ ਵਾਪਸ ਆ ਗਈ, ਉੱਥੇ ਚੰਗੀ ਸੀ, ਉੱਥੇ ਚੰਗੀ ਸੀ, ਹੈ ਨਾ? ਓਕੇ, ਸੋ ਜਿੱਦਾਂ ਯਾਰ ਚੱਲੇ ਬਾਹਰ ਫਿਰ ਆਈ ਹੈ ਨਾ, ਔਰ ਉਹ ਬਣੀ, ਉਸ ਤੋਂ ਬਾਅਦ 6 ਐਪੀਸੋਡਸ ਉਹਦੇ ਆਊਟ ਹੋਏ। ਮੈਂ ਪੁੱਛ ਰਹੀ ਸੀ ਕਿ ਨਿਮਰਤ ਬਹੁਤ ਮਤਲਬ ਇੰਨਾ ਕੁ ਕਰੈਕਟਰ ਵਧੀਆ ਲੱਗਿਆ ਲੋਕਾਂ ਨੂੰ, ਹੈ ਨਾ, ਕਿ ਬੜੀ ਹੈਲਪਫੁਲ ਹੈਗੀ ਹੈ ਔਰ ਬੜਾ ਸੋਚਦੀ ਹੈ ਆਪਣੇ 'ਤੇ, ਚਾਹੇ ਕੋਈ ਵੀ ਪ੍ਰੋਬਲਮ ਹੈ ਬਟ ਫੈਮਿਲੀ ਬਾਰੇ ਸੋਚ ਕੇ ਰੱਖ ਰਹੀ, ਚੁੱਪ ਰਹਿ ਰਹੀ ਹੈ ਖੁਦ ਨੂੰ ਕਿ ਮੇਰੀ ਫੈਮਿਲੀ 'ਚ ਕੋਈ ਹਰਟ ਨਾ ਹੋਵੇ ਜਾਂ ਕੋਈ, ਹੈ ਨਾ, ਕੋਈ ਚੀਜ਼ ਬੁਰੀ ਨਾ ਹੋਵੇ, ਕੋਈ ਹੋਰ ਹਰਟ ਨਾ ਹੋਵੇ। ਸੋ ਇਹ ਨਿਮਰਤ ਦਾ ਕਿਰਦਾਰ ਜੋਤ ਨਾਲ ਕਿੰਨਾ ਕਨੈਕਟਡ ਹੈ, ਔਰ ਕੀ ਰੀਅਲ ਲਾਈਫ ਦੇ ਵਿੱਚ ਜੋਤ ਇੱਦਾਂ ਦੀ ਹੈ? ਕਿਉਂਕਿ 95% ਮੈਚ ਕਰਦਾ ਆ, ਜਿੱਦਾਂ ਦੀ ਉਹ ਹੈਗੀ ਆ ਕਿ ਥੋਟਫੁੱਲ ਆ, ਫਰੈਂਡਸ ਦੀ ਹੈਲਪ ਕਰਨੀ, ਪੜ੍ਹਨ ਲਿਖਣ ਵਾਲੀ ਹੈ, ਡਰੀਮਸ ਆ, ਆਪਣੇ ਗੋਲਸ ਆ, ਉਹ ਸਭ ਮੈਚ ਕਰਦਾ, ਪਰ ਜਿਹੜਾ ਐਂਡ 'ਤੇ ਉਹ ਬਿਲਕੁਲ ਕਰ ਦਿੰਦੀ ਹੈ ਨਾ ਕਿ ਸਿਰਫ ਘਰਦਿਆਂ ਦੀ ਖੁਸ਼ੀ ਲਈ, ਕਿ ਉਹ ਇੱਦਾਂ ਦੇ ਲਾਈਕ ਮੁੰਡੇ ਨੂੰ ਹਾਂ ਕਰ ਦਿੰਦੀ ਜਿਹੜਾ ਉਹਨੂੰ ਪਤਾ ਹੈ ਕਿ ਅੰਦਰੋਂ ਮਨ ਨਹੀਂ ਮੰਨ ਰਿਹਾ, ਲੌਂਗ ਰਨ ਵਿੱਚ ਉਹ ਚੀਜ਼ ਨਹੀਂ ਚੱਲੇਗੀ, ਜਾਂ ਜਿੱਦਾਂ ਵੀ ਕਿ ਸਟਾਰਟਿੰਗ 'ਚ ਝੂਠ ਬੋਲ ਰਿਹਾ, ਅਤੇ ਇਹ ਮੈਨੂੰ ਲੱਗਦਾ ਇੱਥੇ ਮੈਂ ਥੋੜ੍ਹਾ ਜਿਹਾ ਮੈਂ ਲੌਂਗ ਟਰਮ ਦਾ ਸੋਚ ਕੇ ਇੱਥੇ ਮੈਂ ਲਾਈਕ ਮੈਂ ਸਿੱਧਾ ਹਾਂ ਨਹੀਂ ਕਰੂੰਗੀ, ਲਾਈਕ ਮੈਂ ਟਾਈਮ ਲਾਉਂਗੀ, ਐਂਡ ਜੇ ਮੈਨੂੰ ਕੋਈ ਪ੍ਰੋਬਲਮ ਆ ਤਾਂ ਮੈਂ ਪੇਰੈਂਟਸ ਨੂੰ ਕਹਿ ਦੂੰਗੀ। ਕਦੇ ਇੱਦਾਂ ਦਾ ਕਰੈਕਟਰ ਦੇਖਿਆ ਜੋ ਨਿਮਰਤ ਜਿੱਦਾਂ ਇਹ ਸਿਚੁਏਸ਼ਨ ਆਉਂਦੀ ਹੈ ਕਿ ਕੁੜੀ ਨੇ ਹਾਂ ਕਰਤੀ ਸਿਰਫ ਆਪਣੇ ਘਰਦਿਆਂ ਦੀ ਖੁਸ਼ੀ ਦੇਖ ਕੇ, ਕਦੇ ਰੀਅਲ ਲਾਈਫ ਦੇ ਵਿੱਚ ਇਹਦਾ ਕਰੈਕਟਰ ਤੁਸੀਂ ਦੇਖਿਆ ਕਿਸ ਨੂੰ ਮਿਲੇ ਹੋ ਕਿ ਜਿਹਨੇ ਸਿਰਫ ਘਰਦਿਆਂ ਦੀ ਖੁਸ਼ੀ ਲਈ ਆਪਣੀ ਲਾਈਫ ਦਾ ਇੰਨਾ ਇੰਪੋਰਟੈਂਟ ਡਿਸੀਜ਼ਨ ਲਿਆ ਔਰ ਬਾਅਦ ਵਿੱਚ ਉਹਦਾ ਰਿਜ਼ਲਟ ਕੁਛ ਹੋਰ ਨਿਕਲਿਆ? ਫਰੈਂਡਸ ਨਾਲ ਨਹੀਂ, ਮੈਂ ਕਹੂੰਗੀ ਕਿ ਮੇਰੇ ਫਰੈਂਡ ਸਰਕਲ 'ਚ ਮੋਸਟਲੀ ਕੁੜੀਆਂ ਹੀ ਆ, ਗਰਲਸ ਹੀ ਆ, ਅਤੇ ਜਿਹੜੀ ਮੇਰੀ ਫਰੈਂਡਸ ਹੈ ਸ਼ੀ, ਮੈਂ ਨਾਮ ਨਹੀਂ ਲਊਂਗੀ ਓਬਵੀਅਸਲੀ, ਮਾਈ ਬੈਸਟ ਫਰੈਂਡ ਸ਼ੀ ਰੀਸੈਂਟਲੀ ਗੋਟ ਮੈਰਿਡ, ਐਂਡ ਜਿਵੇਂ ਉਹਦੇ ਥੋੜ੍ਹੇ ਵਿਆਹ 'ਚ ਥੋੜ੍ਹੀ ਪ੍ਰੋਬਲਮਸ ਆ ਰਹੀਆਂ ਸੀ, ਐਂਡ ਘਰਦਿਆਂ ਨੂੰ ਵਿਆਹ ਦੀ ਟੈਨਸ਼ਨ ਵੀ ਸੀਗੀ, ਅਤੇ ਉਹਨੇ ਇੱਦਾਂ ਹੋਇਆ ਕਿ ਉਹਨੇ 2 ਦਿਨ ਰਿਸ਼ਤਿਆਂ ਨੂੰ ਸਿਰਫ ਆਪਣੇ ਘਰਦਿਆਂ ਦੀ ਖੁਸ਼ੀ ਲਈ ਹਾਂ ਕਰਦੀ, ਪਰ ਉਹ ਇਵੈਂਚੁਅਲੀ ਉਹ ਹੋਇਆ ਹੀ ਨਹੀਂ, ਕਿਉਂਕਿ ਜਦੋਂ ਹੁੰਦਾ ਨਾ ਕਿ ਜਦੋਂ ਤੁਹਾਡਾ ਅੰਦਰੋਂ ਮਨ ਨਹੀਂ ਹੁੰਦਾ ਪਰ ਤੁਸੀਂ ਫਿਰ ਵੀ ਆਪਣੇ ਪੇਰੈਂਟਸ ਦੀ ਗੱਲ ਰੱਖਣ ਵਾਸਤੇ, ਮਾਨ ਰੱਖਣ ਵਾਸਤੇ ਤੁਸੀਂ ਕਹਿ ਦਿੰਦੇ ਹੋ, ਬਟ ਉਹ ਰੱਬ ਬੈਠਾ ਫਿਰ ਉਹ ਰੱਬ ਸੁਣ ਲੈਂਦਾ। ਹਾਂ ਬਿਲਕੁਲ, ਓਕੇ, ਸੋ ਉਹ ਹੁਣ ਆਪਣੀ ਮਰਜ਼ੀ ਨਾਲ ਵਿਆਹ ਹੋਇਆ ਨਾ? ਹਾਂ ਹੁਣ ਉਹਦਾ ਹੋ ਗਿਆ, ਐਂਡ ਸ਼ੀ ਇਜ਼ ਵੈਰੀ ਹੈਪੀ, ਐਂਡ ਆਈ ਐਮ ਹੈਪੀ ਦੈਟ ਸ਼ੀ ਇਜ਼ ਵੈਰੀ ਹੈਪੀ। ਓਕੇ, ਸੋ ਜਦੋਂ ਤੁਸੀਂ ਦੱਸ ਰਹੇ ਹੋ ਕਿ ਨਾ ਹੋਮ ਸਿਕਨੈਸ ਜਲਦੀ ਹੋ ਜਾਂਦੀ ਹੈ ਕਿ ਘਰ ਜਾਣਾ, ਔਰ ਵੈਸੇ ਆਫ ਦ ਕੈਮਰਾ ਕਹਿ ਰਹੇ ਸੀ ਕਿ ਪਹਿਲੇ ਮੇਰਾ ਘਰ ਦਿਲ ਨਹੀਂ ਲੱਗਦਾ, ਫਿਰ ਮੇਰਾ ਜਦੋਂ ਬਾਹਰ ਜਾਵੇ ਬਾਹਰ ਦਿਲ ਨਹੀਂ ਲੱਗਦਾ। ਸੋ ਇਹ ਇੱਕ ਅਸੀਂ ਨਾ ਸ਼ੈਲ ਬਣਾ ਲੈਂਦੇ ਹਾਂ, ਹੈ ਨਾ ਜੋਤ, ਉਹਦੇ ਵਿੱਚ ਅਸੀਂ ਆਪਣਾ ਇੰਨਾ ਕੁ ਕੰਫਰਟ ਜ਼ੋਨ ਰੱਖ ਲੈਂਦੇ ਹਾਂ ਨਾ, ਕਈ ਵਾਰ ਉਹ ਸਾਡੇ ਲਈ ਹੀ ਬੜੀ ਪ੍ਰੋਬਲਮ ਕ੍ਰੀਏਟ ਕਰਦਾ ਹੈ ਨਾ। ਜੋਤ ਨੂੰ ਵੀ ਚੀਜ਼ਾਂ ਫੀਲ ਹੁੰਦੀਆਂ ਕਿ ਆਪਾਂ ਕਈ ਵਾਰ ਇੰਨਾ ਕੁ ਇੰਟਰੋਵਰਟ ਹੋਣਾ ਵੀ ਇੱਕ ਤਰ੍ਹਾਂ ਦਾ ਜਿਹੜਾ ਹੈ ਨਾ ਕਈ ਵਾਰ ਖਤਰਨਾਕ ਹੋ ਜਾਂਦਾ, ਜਾਂ ਖਤਰਨਾਕ ਵੀ ਨਾ ਕਵਾਂ ਤਾਂ ਕਹੀਏ ਕਿ ਆਪਣੇ ਆਪ ਦੇ ਵਿੱਚ ਇੱਕ ਪੁਆਇੰਟ ਘੱਟ ਕਰ ਹੋ ਜਾਂਦਾ, ਹੈ ਨਾ, ਕਿ ਅਸੀਂ ਕਹਿੰਦੇ ਹਾਂ ਕਿ ਯਾਰ ਅਸੀਂ ਹਰ ਕਿਸੇ ਨਾਲ ਗੱਲ ਨਹੀਂ ਕਰ ਸਕਦੇ, ਹਰ ਕਿਸੇ ਨਾਲ ਖੁੱਲ੍ਹ ਕੇ ਕੋਈ ਗੱਲ, ਹੈ ਨਾ, ਸ਼ੇਅਰ ਨਹੀਂ ਕਰ ਸਕਦੇ, ਮਿਲ ਜੁਲ ਸਕਦੇ ਹਾਂ, ਜਾਂ ਇੰਟਰੋਵਰਟਸ ਦੀ ਇਹ ਵੀ ਬੜੀ ਇੱਕ ਆਦਤ ਹੁੰਦੀ ਹੈ ਕਿ ਚਾਰ ਲੋਕ ਜੇ ਹੱਸ ਰਹੇ ਹੋਣ, ਹੈ ਨਾ, ਉਹ ਅਨਕੰਫਰਟੇਬਲ ਜਿਹਾ ਫੀਲ ਕਰਨ ਲੱਗ ਪੈਂਦੇ ਆ ਕਿ ਯਾਰ ਮਤਲਬ ਕੀ ਗੱਲ ਹੋ ਗਈ, ਹੈ ਨਾ। ਸੋ ਇਹ ਕਈ ਵਾਰ ਉਸ ਸ਼ੈਲ ਦੇ ਵਿੱਚ ਜਿਹੜਾ ਹੈ ਰਹਿਣਾ ਕਿਤੇ ਨਾ ਕਿਤੇ ਨੁਕਸਾਨ ਵੀ ਕਰਦਾ। ਬਿਲਕੁਲ ਨੁਕਸਾਨ ਹੁੰਦਾ, ਮੈਨੂੰ ਲੱਗਦਾ ਮੈਂ ਤਾਂ ਹੀ ਇੰਨੀ ਸਟਰਗਲ ਕੀਤੀ ਹੈ, ਕਿਉਂਕਿ ਮੈਨੂੰ ਤਾਂ ਮੇਰਾ ਫਸਟ ਐਕਸਪੀਰੀਅੰਸ, ਪਹਿਲਾਂ ਮੈਂ ਜਿਹਨੂੰ ਵੀ ਮਿਲਦੀ ਸੀਗੀ, ਜਿਵੇਂ ਅਗਰ ਕਿਸੇ ਮੀਟਿੰਗ ਲਈ ਜਾਣਾ, ਕਿਸੇ ਡਾਇਰੈਕਟਰ ਨੂੰ ਮਿਲਣਾ ਆ, ਅਤੇ ਮੈਨੂੰ ਕੋਈ ਗੱਲ ਹੀ ਨਹੀਂ ਆਉਂਦੀ ਸੀ ਕਿ ਮੈਂ ਜਦ ਤੱਕ ਮੇਰਾ ਆਡੀਸ਼ਨ ਨਹੀਂ ਕੋਈ ਲੈਂਦਾ ਸੀਗਾ, ਆਡੀਸ਼ਨ ਦੇਖਦਾ ਨਹੀਂ ਸੀਗਾ, ਉਹਨਾਂ ਨੂੰ ਮੇਰੀ ਸ਼ਕਲ ਦੇ ਕੇ ਲੱਗਦਾ ਸੀ ਯਾਰ ਇਹ ਤਾਂ ਬੋਲਦੀ ਵੀ ਨਹੀਂ, ਇਹਨੂੰ ਇਹ ਕੀ ਕੰਮ ਕਰੋਗੇ, ਇਹਨੂੰ ਕੀ ਐਕਟਿੰਗ ਆਉਂਦੀ ਹੋਊਗੀ, ਐਂਡ ਫਿਰ ਸਾਰਿਆਂ ਨੇ ਕਹਿਣਾ ਕਿ ਤੁਸੀਂ ਆਫ ਕੈਮਰਾ ਔਨ ਕੈਮਰਾ ਬਹੁਤ ਥੋੜ੍ਹਾ ਫਰਕ ਹੈ, ਅਤੇ ਫਿਰ ਮੈਨੂੰ ਲਾਈਕ ਵਿਦ ਟਾਈਮ ਮੈਂ ਓਵਰਕਮ ਕੀਤੀ ਹੈ, ਨਹੀਂ ਤਾਂ ਪਹਿਲਾਂ ਤਾਂ ਮੈਂ ਬਹੁਤ ਜ਼ਿਆਦਾ ਕਿ ਮੈਨੂੰ ਗੱਲ ਹੀ ਨਹੀਂ ਆਉਂਦੀ ਸੀ ਕਿ ਅਗਰ ਕੋਈ ਨਵਾਂ ਬੰਦਾ ਆ ਤਾਂ ਮੈਂ ਗੱਲ ਕੀ ਕਰਾਂ, ਮੇਰੀ ਆਵਾਜ਼ ਹੀ ਨਹੀਂ ਨਿਕਲਦੀ ਸੀ, ਤੇ ਹੁਣ ਬਹੁਤ ਮੈਂ ਓਵਰਕਮ ਕੀਤਾ ਹੈ, ਬਟ ਅਜੇ ਵੀ ਥੋੜ੍ਹਾ
ਬਹੁਤ ਹੈ ਲੇਕਿਨ ਜਿਹੜਾ ਨੁਕਸਾਨ ਮੈਨੂੰ ਲੱਗਦਾ ਮੈਂ ਚੱਲ ਲਿਆ ਨੁਕਸਾਨ ਵੀ ਨਹੀਂ ਕਹਿ ਸਕਦੇ ਠੀਕ ਹੈ ਬਟ ਟਾਈਮ ਅਸੀਂ ਸਾਰਾ ਕੁਝ ਸਿੱਖਦੇ ਹਾਂ ਬਿਲਕੁਲ ਤੇ ਅਜੇ ਵੀ ਹੈ ਬਟ ਉਹ ਫਿਰ ਹੁਣ ਮੈਨੂੰ ਲੱਗਦਾ ਕਿ ਉਹ ਮੇਰੇ ਫਾਇਦੇ ਲਈ ਹੈ ਕਿ ਮੈਂ ਹੁਣ ਮੈਨੂੰ ਪਤਾ ਹੈ ਕਿ ਮੈਂ ਕਿਹਦੇ ਨਾਲ ਖੁੱਲਣਾ ਆ ਤੇ ਕਿਹਦੇ ਨਾਲ ਨਹੀਂ ਖੁੱਲਣਾ ਬਟ ਮੈਨੂੰ ਲੱਗਦਾ ਇੰਟਰੋਵਰਟਸ ਇਹ ਵੀ ਬੜੀ ਆਪਣੇ ਅੰਦਰ ਚੀਜ਼ ਰੱਖਦੇ ਆ ਕਿ ਕਹਿੰਦੇ ਕਿ ਵਰਡਸ ਹੈ ਨਾ ਬੋਲਣਾ ਜ਼ਰੂਰੀ ਨਹੀਂ ਹੈ ਕੰਮ ਦਿਖਾਉਣਾ ਜ਼ਰੂਰੀ ਹੈ ਸੋ ਤੁਸੀਂ ਵੀ ਇਹ ਹਮੇਸ਼ਾ ਸੋਚਦੇ ਰਹੋ ਕਿ ਯਾਰ ਮੈਂ ਕੀ ਗੱਲ ਕਰਾਂ ਉਹ ਮੈਟਰ ਨਹੀਂ ਕਰਦਾ ਮੇਰਾ ਕੰਮ ਦੇਖਣ ਕੇ ਪਹਿਲਾਂ ਮੈਨੂੰ ਇਹੀ ਲੱਗਦਾ ਸੀ ਕਿ ਜੇ ਮੈਂ ਕਿਉਂਕਿ ਜਦੋਂ ਮੈਨੂੰ ਸਾਰੇ ਕਹਿੰਦੇ ਸੀ ਨਾ ਕਿ ਹਾਂ ਤੂੰ ਬੋਲਦੀ ਨਹੀਂ ਹੈ ਨਾ ਤੈਨੂੰ ਗੱਲ ਨਹੀਂ ਕਰਨੀ ਆਉਂਦੀ ਬਸ ਇਹ ਹੈ ਕਿ ਚਲੋ ਕੰਮ ਆਉਂਦਾ ਠੀਕ ਹੈ ਮੈਨੂੰ ਲੱਗਦਾ ਸੀ ਜੇ ਮੈਂ ਪਹਿਲਾਂ ਹੀ ਇੰਨਾ ਬੋਲਣਾ ਹੈ ਨਾ ਕਿ ਮੈਂ ਪਹਿਲਾਂ ਹੀ ਇੱਦਾਂ ਕਰੀ ਜਾਵਾਂ ਬਣਾ ਲਵਾਂ ਇੱਕ ਹੈ ਨਾ ਮੈਂ ਬਿਲਕੁਲ ਮੈਂ ਆਪਣੀ ਹਾਈਪ ਗ੍ਰੇਡ ਕਰ ਲਾਂ ਐਂਡ ਜਦੋਂ ਮੈਨੂੰ ਔਨ ਕੈਮਰਾ ਪ੍ਰੈਜ਼ੈਂਟ ਕਰਨ ਫਿਰ ਮੈਨੂੰ ਫਿਰ ਕੰਮ ਨਾ ਆਏ ਉਹਦਾ ਵੀ ਕੀ ਫਾਇਦਾ ਮੈਂ ਠੀਕ ਹੈ ਕਿ ਉਹ ਐਕਸਟ੍ਰੀਮ ਵੀ ਨਹੀਂ ਹੋਣਾ ਚਾਹੀਦਾ ਬੈਲੈਂਸ ਜਿਹਾ ਹੋਣਾ ਚਾਹੀਦਾ ਕਿ ਤੁਸੀਂ ਇੰਨੀ ਕਿਤੇ ਗੱਲ ਕਰੋ ਕਿ ਬੰਦੇ ਨੂੰ ਲੱਗੇ ਤੇ ਸਹੀ ਕਿ ਹਾਂ ਕੁਛ ਕਰ ਕਿਸੇ ਜੋਗੀ ਹੈਗੀ ਆ ਕੁਛ ਦੇਖਣ ਜੋਗਾ ਤਾਂ ਮਤਲਬ ਉੱਥੇ ਤੱਕ ਤਾਂ ਪਹੁੰਚ ਜੂਗਾ ਓਕੇ ਸੋ ਥੀਏਟਰ ਕੀਤਾ ਹੈ ਥੀਏਟਰ ਨੇ ਕਿੰਨੀ ਹੈਲਪ ਕੀਤੀ ਤੁਹਾਡੀ ਸਕਿੱਲਸ ਨੂੰ ਹੋਰ ਡਿਵੈਲਪ ਕਰਨ ਦੇ ਵਿੱਚ ਜਾਂ ਫਿਰ ਹੋਰ ਤੁਹਾਨੂੰ ਪੋਲਿਸ਼ ਕਰਨ ਦੇ ਵਿੱਚ ਥੀਏਟਰ ਨੇ ਇਨੀਸ਼ੀਅਲ ਸਟੇਜਸ ਤੇ ਤੇ ਥੀਏਟਰ ਨੇ ਬਹੁਤ ਬਹੁਤ ਹੀ ਹੈਲਪ ਕੀਤੀ ਕਿਉਂਕਿ ਜਿਵੇਂ ਸਟੇਜ ਫਰਾਈਟ ਹੁੰਦੀ ਹੈ ਲੋਕਾਂ ਨੂੰ ਮੈਨੂੰ ਮੇਰੀ ਸਟੇਜ ਫਰਾਈਟ ਚਲੇ ਗਈ ਕਿਉਂਕਿ ਸਟੇਜ ਤੇ ਚੜ ਕੇ ਇੰਨਾ ਡਰ ਨਹੀਂ ਲੱਗਦਾ ਅਤੇ ਲੋਕਾਂ ਨੂੰ ਫੇਸ ਕਰਨ ਦਾ ਕੌਨਫੀਡੈਂਸ ਅਤੇ ਡਾਇਲੋਗ ਡਿਲੀਵਰੀ ਕਿੱਦਾਂ ਆਪਾਂ ਡਿਲੀਵਰ ਕਰਨਾ ਵੋਇਸ ਕਿੱਦਾਂ ਮੋਡੂਲੇਟ ਕਰਨੀ ਹੈ ਅਤੇ ਇਹ ਸਾਰੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਅਗਰ ਜਿਵੇਂ ਆਪਾਂ ਬਿਲਕੁਲ ਫਰੈਸ਼ ਆ ਜਾਈਏ ਤਾਂ ਨਹੀਂ ਪਤਾ ਹੁੰਦੀਆਂ ਅਤੇ ਉਹ ਸਾਰੀਆਂ ਚੀਜ਼ਾਂ ਨੇ ਬਹੁਤ ਨੇ ਕੰਟਰੀਬਿਊਟ ਕੀਤਾ ਅਤੇ ਹੁਣ ਜੇ ਮੈਂ ਸੋਚਿਆ ਕਿਉਂਕਿ ਥੀਏਟਰ ਐਕਟਿੰਗ ਅਤੇ ਫਿਲਮ ਐਕਟਿੰਗ ਬਹੁਤ ਜ਼ਿਆਦਾ ਫਰਕ ਹੈ ਅਤੇ ਉਹ ਹੁਣ ਮੈਨੂੰ ਲੱਗਦਾ ਕਿ ਹੁਣ ਮੈਂ ਥੋੜ੍ਹਾ ਘਟਾ ਦਿੱਤਾ ਹੁਣ ਮੈਂ ਥੀਏਟਰ ਨਹੀਂ ਕਰਦੀ ਕਿਉਂਕਿ ਹੁਣ ਫਿਲਮ ਐਕਟਿੰਗ ਜਮਾਂ ਹੀ ਨੈਚੁਰਲ ਹੁੰਦੀ ਹੈ ਜਿਵੇਂ ਵੈਬ ਸੀਰੀਜ਼ ਕੀਤੀ ਹੈ ਤਾਂ ਬਿਲਕੁਲ ਹੀ ਨੈਚੁਰਲ ਅਤੇ ਥੀਏਟਰ 'ਚ ਥੋੜ੍ਹਾ ਹੁੰਦਾ ਆ ਜੇ ਵੀ ਕਿ ਥੋੜ੍ਹਾ ਤੁਸੀਂ ਕਿ ਜਿੱਦਾਂ ਜੇ ਹੌਲੀ ਵੀ ਬੋਲ ਰਹੇ ਹੋ ਤਾਂ ਉਹ ਸੁਣਨਾ ਚਾਹੀਦਾ ਆਡੀਅੰਸ ਨੂੰ ਫਿਰ ਉਹਦੇ 'ਚ ਥੋੜ੍ਹਾ ਬਹੁਤ ਉਹ ਮੇਡ ਅਪ 'ਤੇ ਆ ਹੀ ਜਾਂਦਾ ਮੈਨੂੰ ਯਾਦ ਹੈ ਕਿ ਜਦੋਂ ਅਸੀਸ ਵੀ ਕਰਨੀ ਸੀ ਉਸ ਤੋਂ ਪਹਿਲਾਂ ਮੇਰੇ ਫਾਈਨਲ ਜਦੋਂ ਮੈਂ ਆਪਣੀ ਮਾਸਟਰਸ ਕਰ ਰਹੀ ਸੀ ਅਤੇ ਯੂਥ ਫੈਸਟ ਮੈਂ ਕਰ ਰਹੀ ਸੀ ਕਰਕੇ ਹਟੀ ਸੀ ਪਲੇਸ ਵਗੈਰਾ ਅਤੇ ਉਹਦੇ 'ਚ ਤਾਂ ਕਾਲਜ 'ਚ ਤਾਂ ਹੁੰਦਾ ਨਾ ਕਿ ਬਹੁਤ ਲਾਊਡ ਜਿਹੜਾ ਆਡੀਟੋਰੀਅਮ 'ਚ ਐਂਡ 'ਤੇ ਵੀ ਬੰਦਾ ਬੈਠਾ ਉਹਨੂੰ ਸੁਣਨੀ ਚਾਹੀਦੀ ਆਵਾਜ਼ ਅਤੇ ਉਹ ਬਹੁਤ ਜ਼ਿਆਦਾ ਮੈਂ ਲਾਊਡ ਕਰਨ ਲੱਗ ਗਈ ਸੀ ਅਤੇ ਜਦੋਂ ਰਾਣਾ ਰਣ ਨਹੀਂ ਆਈ ਗੈਸ ਅਸੀਸ ਤੋਂ ਬਾਅਦ ਰਾਣਾ ਰਣਵੀਰ ਸਰ ਨੇ ਕਿਸੇ ਹੋਰ ਮੂਵੀ ਲਈ ਮੈਨੂੰ ਆਡੀਸ਼ਨ ਮੰਗਾਇਆ ਸੀਗਾ ਅਤੇ ਜਦੋਂ ਉਹਨਾਂ ਨੇ ਆਡੀਸ਼ਨ ਮੈਂ ਭੇਜਿਆ ਉਹਨਾਂ ਨੂੰ ਅਤੇ ਉਹਨਾਂ ਨੇ ਕਿਹਾ ਜੋ ਤੂੰ ਇੰਨੀ ਉਹ ਕਿਉਂ ਕਰ ਰਹੀ ਹੈ ਨਾ ਕਿ ਇੰਨਾ ਲਾਊਡ ਐਕਟਿੰਗ ਕਿਉਂ ਕਰ ਰਹੀ ਥੀਏਟਰ ਵਾਲੀ ਐਕਟਿੰਗ ਨਹੀਂ ਕਰਨੀ ਬੱਚੇ ਫਿਰ ਮੈਨੂੰ ਰਿਅਲਾਈਜ਼ ਹੋਇਆ ਪਰ ਤਾਂ ਵੀ ਮੈਂ ਦੂਜੀ ਆਈ ਗੈਸ ਦੋ ਤਿੰਨ ਵਾਰੀ ਸਰ ਨੂੰ ਮੈਂ ਇੱਦਾਂ ਆਡੀਸ਼ਨ ਬਣਾ ਕੇ ਭੇਜੇ ਹੋਣੇ ਮੈਂ ਉਹਦੇ 'ਚ ਤਾਂ ਵੀ ਉਹ ਸਿਗਾ ਥੀਏਟਰ ਵਾਲਾ ਐਲੀਮੈਂਟ ਕਿ ਮੈਂ ਲਾਊਡ ਕਰ ਰਹੀ ਸੀ ਫਿਰ ਮੈਨੂੰ ਰਿਅਲਾਈਜ਼ ਹੋਇਆ ਕਿ ਨਹੀਂ ਹੁਣ ਥੋੜ੍ਹਾ ਜਿਹਾ ਕਿਉਂਕਿ ਜੋ ਇੱਕ ਹੁੰਦਾ ਨਾ ਕਿ ਹਰ ਇੱਕ ਚੀਜ਼ ਦਾ ਇੱਕ ਟਾਈਮ ਹੁੰਦਾ ਇੱਕ ਫੇਜ਼ ਹੁੰਦਾ ਅਤੇ ਉਹ ਜਿਹੜਾ ਥੀਏਟਰ ਵਾਲਾ ਫੇਜ਼ ਜਦੋਂ ਮੈਂ ਜਦ ਤੱਕ ਮੈਂ ਮੈਕਸੀਮਮ ਥੀਏਟਰ 'ਚੋਂ ਲੈ ਸਕਦੀ ਸੀ ਉਹ ਮੈਂ ਲੈ ਲਿਆ ਅਤੇ ਹੁਣ ਮੈਨੂੰ ਨਾ ਜਿਵੇਂ ਫਿਲਮਸ ਵੱਲ ਧਿਆਨ ਹੈ ਅਤੇ ਹੁਣ ਮੈਂ ਫਿਲਮ ਐਕਟਿੰਗ 'ਤੇ ਥੋੜ੍ਹਾ ਕੋਨਸਨਟ੍ਰੇਟ ਕਰ YCB ਤੋਂ ਬਾਅਦ ਕੋਈ ਫਿਲਮ ਆਫਰ ਹੋਈ ਫਿਲਮ ਤਾਂ ਨਹੀਂ ਬਟ ਅਜੇ ਗਾਣੇ ਵਗੈਰਾ ਤਾਂ ਬਹੁਤ ਆਫਰ ਆ ਰਹੇ ਅਤੇ ਗਾਣੇ ਅੱਜ ਮੈਂ ਡਬਲ ਮਾਈਂਡਡ ਹੋ ਜਾਂਦੀ ਹਾਂ ਕਰਾਂ ਨਾ ਕਰਾਂ ਕਿ ਮੈਨੂੰ ਹੋ ਗਿਆ ਕਿ ਜੇ ਗਾਣਾ ਕਰਾਂ ਤਾਂ ਥੋੜ੍ਹਾ ਪ੍ਰੈਜੈਂਟੇਬਲ ਹੋਏ ਡੀਸੈਂਟ ਜਿਹਾ ਹੋਵੇ ਅਤੇ ਫਿਰ ਹੀ ਫਾਇਦਾ ਬਟ ਜੋ ਦਾ ਇੱਦਾਂ ਕੁਛ ਕਲੀਅਰ ਹੈ ਆਪਣੇ ਮਾਈਂਡ ਦੇ ਵਿੱਚ ਕਿ ਮੈਂ ਅਗਰ ਫਿਲਮਸ ਕਰਨੇ ਮੈਂ ਫਿਲਮਸ ਹੀ ਕਰਨੀ ਹੈ ਮੈਂ ਕੁਝ ਗਾਣੇ ਵਗੈਰਾ ਨਹੀਂ ਕਰਨੇ ਹੈ ਕੁਛ ਇੱਦਾਂ ਦੀ ਵੀਡੀਓ ਇੱਦਾਂ ਦਾ ਨਹੀਂ ਹੈ ਕਿ ਗਾਣਾ ਜੇ ਕੋਈ ਵਧੀਆ ਹੋਵੇ ਡੀਸੈਂਟ ਵਾਂਸ ਅਗੈਨ ਕਿ ਕੋਈ ਪ੍ਰੈਜੈਂਟੇਬਲ ਜਿਹਾ ਹੈਗਾ ਕਿ ਜਿਵੇਂ ਹੁਣ ਇੱਕ ਇਮੇਜ ਬਣ ਗਈ ਹੈ ਮੇਰੀ ਕਿ ਜਿਵੇਂ ਨਿਮਰਤ ਨਾਲ ਤਾਂ ਜਮਾਂ ਹੀ ਉਹ ਇਮੇਜ ਬਣ ਗਈ ਕਿ ਨਿਮਰਤ ਬੜੀ ਸੌਫਟ ਸਪੋਕਨ ਹੈ ਪਿਆਰੀ ਹੈ ਅਤੇ ਠੀਕ ਹੈ ਲਾਈਕ ਦੇਰ ਇਜ਼ ਲਾਈਕ ਅਦਰ ਸਾਈਡ ਟੂ ਮੀ ਐਸ ਵੈਲ ਬਟ ਉਹ ਫਿਰ ਉਹ ਐਕਸਪਲੋਰ ਕਰਨ ਵਾਸਤੇ ਥੋੜ੍ਹਾ ਜਿਹਾ ਮੈਨੂੰ ਹੈਗਾ ਕਿ ਥੋੜ੍ਹਾ ਲੈਵਲ ਹੋਵੇ ਗਾਣੇ ਦਾ ਐਂਡ ਉਸ ਤੋਂ ਇਲਾਵਾ ਮੈਨੂੰ ਵੈਬ ਸੀਰੀਜ਼ 'ਤੇ ਬਹੁਤ ਸ਼ੌਂਕ ਹੈ ਮੈਂ ਨੈਟਫਲਿਕਸ 'ਤੇ ਬਹੁਤ ਜ਼ਿਆਦਾ ਦੇਖਦੀ ਹਾਂ ਮੈਂ ਅਤੇ ਮੈਨੂੰ ਇਹੀ ਡ੍ਰੀਮ ਹੈ ਕਿ ਮੂਵੀਜ਼ ਦਾ ਵੀ ਚਲੋ ਠੀਕ ਹੈ ਮੂਵੀਜ਼ ਜੇ ਪੰਜਾਬ 'ਚ ਕੋਈ ਵਧੀਆ ਮੂਵੀ ਮਿਲ ਜਾਵੇ ਆਮ ਡਾਊਨ ਟੂ ਡੂ ਇਟ ਬਟ ਮੈਨੂੰ ਵੈਬ ਸੀਰੀਜ਼ ਦਾ ਹੈਗਾ ਕਿ ਲਾਈਕ ਜੇ ਮੈਨੂੰ ਵੈਬ ਸੀਰੀਜ਼ ਨੈਟਫਲਿਕਸ ਦੀ ਵੈਬ ਸੀਰੀਜ਼ ਮੈਨੂੰ ਹੈ ਮੇਰਾ ਡ੍ਰੀਮ ਹੈ ਕਿ ਮੈਂ ਨੈਟਫਲਿਕਸ 'ਤੇ ਹੋਵਾਂ ਕਿ ਮੇਰਾ ਸਾਰਾ ਕੰਟੈਂਟ ਨੈਟਫਲਿਕਸ 'ਤੇ ਵਿਵੇਸ਼ ਕੇ ਇੱਦਾਂ ਹੋਵੇ ਹੈ ਨਾ ਐਂਡ ਜੋ ਤੁਸੀਂ ਚਾਹ ਰਹੇ ਹੋ ਜਲਦੀ ਜਿਹੜਾ ਹੈ ਨਾ ਪੂਰਾ ਹੋਵੇ ਸਭ ਨਾਲ ਅੱਛਾ YCB ਦੀ ਗੱਲ ਕਰਦੇ ਹਾਂ ਇੱਕ ਪੁਆਇੰਟ ਆਉਂਦਾ ਇੱਕ ਐਪੀਸੋਡ ਦੇ ਵਿੱਚ ਇੱਦਾਂ ਆਉਂਦਾ ਹੈ ਕਿ ਜੋਰਾ ਹੈ ਨਾ ਜੋ ਬਿਨੇ ਨੇ ਪਲੇ ਕੀਤਾ ਹੈ ਉਹ ਦੇਖਦਾ ਹੈ ਕਿ ਤੁਹਾਡੇ ਇੱਕ ਮੈਨੂੰ ਹੋਰ ਨਾਮ ਭੁੱਲ ਗਿਆ ਮੈਨੂੰ ਜੋ ਜੱਸਾ ਦੇ ਆਪੋਜ਼ਿਟ ਸੀਗੇ ਪੱਲਵੀ ਹੈ ਨਾ ਕਿ ਪੱਲਵੀ ਚੇਸ਼ਟਾ ਦੇ ਜਿਹੜੇ ਹੈ ਮਤਲਬ ਕਮੈਂਟਸ ਆਏ ਕਿ ਯਾਰ ਚੰਗਾ ਭਲਾ ਤੇ ਪਹਿਲੇ ਇਹਨੇ ਨਾਲ ਇਹਦੇ ਪਿੱਛੇ ਸੀਗਾ ਟਰਾਈ ਕਰ ਰਿਹਾ ਸੀ ਪੂਰੀ ਕਿ ਹੈ ਨਾ ਗੱਲ ਬਣ ਜਾਵੇ ਰਿਸ਼ਤਾ ਵੀ ਤੁੜਾਉਣ ਦੇ ਸਾਰੇ ਤੁਰੇ ਹੋਏ ਸੀਗੇ ਤੇ ਫਿਰ ਇਹ ਕਿਉਂ ਤੁਹਾਨੂੰ ਇੱਦਾਂ ਦੇ ਮੈਸੇਜਸ ਆਏ ਸੀਗੇ ਮੈਨੂੰ ਇਹ ਤੇ ਨਹੀਂ ਆਏ ਸੀ ਮੈਨੂੰ ਇਹ ਮੈਸੇਜਸ ਆਏ ਸੀਗੇ ਕਿ ਤੁਸੀਂ ਉਹਦੀ ਲਵ ਸਟੋਰੀ ਮਤਲਬ ਸ਼ੁਰੂ ਹੋਣ ਤੋਂ ਤੁਸੀਂ ਪਹਿਲਾਂ
ਵਾਲਾ ਹੀ ਐਂਡ ਕਰਤੀ ਜਦੋਂ ਮਿੰਟੂ ਨੂੰ ਹਾਂ ਕਰਤੀ ਤੇ ਫਿਰ ਬਟ ਲੋਕੀ ਪਾਉਂਦੇ ਰਹਿੰਦੇ ਕਿ ਕਿਹਦੇ ਨਾਲ ਵਧੀਆ ਲੱਗਦਾ ਹੁਣੇ ਵੀ ਮੈਂ ਗੱਡੀ 'ਚ ਆਉਂਦੇ ਆਉਂਦੇ ਮੈਂ ਇਹ ਦੇਖ ਰਹੀ ਸੀ ਕਿਸੇ ਨੇ ਇੱਕ ਪੋਸਟ ਪਾਈ ਸੀਗੀ ਜਦੋਂ ਨਾ ਆਸਕ ਮੀ ਅ ਕੁਸ਼ਚਨ ਇੱਦਾਂ ਦਾ ਕੁਛ ਕਿ ਕਰਮਾ ਕਿਹਦੇ ਵੱਲ ਜਾਣਾ ਚਾਹੀਦਾ ਪੱਲਵੀ ਵੱਲ ਕਿ ਨਿਮਰਤ ਵੱਲ ਇੱਦਾਂ ਦੇ ਲੋਕ ਪਾਉਂਦੇ ਰਹਿੰਦੇ ਆ ਬਟ ਇਹ ਮੈਸੇਜ ਜ਼ਰੂਰ ਆਏ ਸੀ ਕਿ ਤੁਸੀਂ ਮਿੰਟੂ ਨੂੰ ਹਾਂ ਕਰਕੇ ਦਿਲ ਤੋੜਤਾ ਸਾਡਾ ਵੀ ਤੋੜਤਾ ਕਰਮੇ ਦਾ ਵੀ ਤੋੜਤਾ ਬਟ ਕਰਮੇ ਕਰਮੇ ਨਾਲ ਤੁਹਾਡੀ ਜੋੜੀ ਨੂੰ ਲੋਕ ਪਸੰਦ ਕਰ ਰਹੇ ਸੀਗੇ ਸੋ ਉਦੋਂ ਡੀਐਮ ਜ਼ਿਆਦਾ ਆਉਂਦੇ ਸੀ ਕਿ ਯਾਰ ਮਤਲਬ ਇਹਨਾਂ ਦੀ ਕੈਮਿਸਟਰੀ ਜਿਹੜੀ ਹੈ ਹੋਰ ਦਿਖਣੀ ਚਾਹੀਦੀ ਹੈ ਇਹਦੇ ਵਿੱਚ ਜਾਂ ਫਿਰ ਇਹਨਾਂ ਦਾ ਰਿਲੇਸ਼ਨ ਜਿਹੜਾ ਉਹਦੇ ਵਿੱਚ ਦਿਖਾਉਣਾ ਚਾਹੀਦਾ ਇਹ ਹਾਈ ਤੇ ਆਏ ਸੀਗੇ ਲੋਕਾਂ ਨੇ ਹਾਈਪ ਵੀ ਬਹੁਤ ਕੀਤਾ ਸੀ ਅਜੇ ਜਦੋਂ ਸਿਰਫ ਜਿਵੇਂ ਔਨ ਸਕਰੀਨ ਵੀ ਅਜੇ ਸ਼ੁਰੂ ਨਹੀਂ ਹੋਇਆ ਸੀਗਾ ਇੰਨਾ ਕਿ ਸਿਰਫ ਉਹ ਥੋੜੀ ਬਹੁਤ ਹੀ ਗੱਲ ਕਰਦੇ ਆ ਜਦੋਂ MLA ਥਰਡ ਐਪੀਸੋਡ 'ਚ ਜਦੋਂ MLA ਦੇ ਘਰ ਜਾਂਦੇ ਆ ਤੇ ਥੋੜੀ ਜਿਹੀ ਕਨਵਰਸੇਸ਼ਨ ਹੁੰਦੀ ਉਹੀ ਲੋਕਾਂ ਨੇ ਬਹੁਤ ਉਹਦੇ ਤੇ ਹੀ ਰੋਮਾਂਟਿਕ ਸੌਂਗਸ ਲਾ ਕੇ ਤੁਹਾਡੇ ਫਾਦਰ ਸਾਹਿਬ ਉਹਨਾਂ ਨੇ ਸਾਰੇ ਐਪੀਸੋਡ ਦੇਖੇ ਤੇ YCB ਦੇ ਹਾਂਜੀ ਹਾਂਜੀ ਸੋ ਉਹਨਾਂ ਵੜ ਕੇ ਦੇਖੇ ਵੇਖੀ ਸੀਗੇ ਸੋ ਜਦੋਂ ਫਾਦਰ ਸਾਹਿਬ ਇੱਕ ਹੁੰਦਾ ਹੈ ਨਾ ਕਿ ਜਦੋਂ ਚਾਹੇ ਜਿੰਨਾ ਵੀ ਤੁਸੀਂ ਕੰਮ ਕੀਤਾ ਹੋਵੇ ਆ ਓਬਵੀਅਸਲੀ ਉਹਨਾਂ ਨੂੰ ਪਤਾ ਹੈ ਕਿ ਇੱਕ ਐਕਟਿੰਗ ਲਾਈਨ ਹੈ ਔਰ ਐਕਟਿੰਗ ਤੁਸੀਂ ਕਰ ਰਹੇ ਹੋ ਬਟ ਇੱਕ ਫਾਦਰ ਸਾਹਿਬ ਦਾ ਇੱਕ ਵੱਖਰਾ ਰੋਲ ਹੁੰਦਾ ਸਾਡੀ ਲਾਈਫ ਦੇ ਵਿੱਚ ਸੋ ਜਦੋਂ ਤੁਸੀਂ ਉਹ ਦੇਖਦੇ ਹੁੰਦੇ ਸੀਗੇ ਕਿ ਅੱਛਾ ਪਾਪਾ ਨਾਲ ਬੈਠੇ ਹੋਏ ਆ ਹੁਣ ਕਰਮੇ ਦੇ ਨਾਲ ਕੋਈ ਸੀਨ ਆ ਰਿਹਾ ਜਾਂ ਇੱਦਾਂ ਕੁਛ ਹੈਗਾ ਸੋ ਕੁਛ ਕਹਿੰਦੇ ਹੁੰਦੇ ਸੀ ਇੱਦਾਂ ਡਰ ਸੀ ਨਹੀਂ ਬਸ ਅਜੇ ਕਰਮੇ ਨਾਲ ਤਾਂ ਅਜੇ ਇੰਨਾ ਕੁਛ ਦਿਖਾਇਆ ਨਹੀਂ ਤੁਸੀਂ ਬਸ ਇਗਨੋਰ ਹੀ ਕਰਦੇ ਸੀ ਉਹਨੂੰ ਤੇ ਬਟ ਉਹ ਜਿਵੇਂ ਹੁੰਦਾ ਨਾ ਕਿ ਅਨਲੈਸ ਐਂਡ ਅੰਟਿਲ ਸਮਨ ਮੇਕਸ ਯੂ ਫੀਲ ਅਨਕੰਫਰਟੇਬਲ ਅਬਾਊਟ ਇਟ ਯੂ ਮੈਨੂੰ ਤਾਂ ਗਿਆ ਆਈ ਵੋਂਟ ਫੀਲ ਇਟ ਬਿਕੋਜ਼ ਕਰਦੇ ਨੇ ਅਜੇ ਕਰਾਇਆ ਨਹੀਂ ਇੱਦਾਂ ਦਾ ਦੇਅਰ ਲਾਈਕ ਓਕੇ ਕਿਉਂਕਿ ਪਹਿਲਾਂ ਵੀ ਜਦੋਂ ਮੈਂ ਬੰਬੇ ਵਿੱਚ ਸੀਗੀ ਤਦੋਂ ਮੈਂ ਦੱਸਿਆ ਕਿ ਮੈਂ ਸਾਵਧਾਨ ਇੰਡੀਆ ਵਿੱਚ ਕੀਤਾ ਹੈ ਨਾ ਬਟ ਠੀਕ ਹੈ ਜਿਵੇਂ ਨੋਰਮਲ ਜਿੱਦਾਂ ਹੁੰਦੇ ਆ ਜਿਵੇਂ ਨੋਰਮਲ ਰੋਮਾਂਟਿਕ ਸੀਨਸ ਅਤੇ ਉਹ ਤਾਂ ਠੀਕ ਮਤਲਬ ਇੰਨਾ ਨਹੀਂ ਕਰਦੇ ਕਦੇ ਕਦੇ ਮਤਲਬ ਰਿਸਟ੍ਰਿਕਸ਼ਨਸ ਲੱਗੀਆਂ ਇਹਨਾਂ ਚੀਜ਼ਾਂ ਨੂੰ ਲੈ ਕੇ ਪੇਰੈਂਟਸ ਵੱਲੋਂ ਖਾਸ ਕਰ ਪੇਰੈਂਟ ਬਹੁਤ ਪ੍ਰੋਟੈਕਟਿਵ ਹੁੰਦੇ ਆ ਉਹ ਕਹਿੰਦੇ ਕਿ ਅਗਰ ਇੱਦਾਂ ਦਾ ਕੋਈ ਤੁਹਾਡੇ ਕੋਲ ਰੋਲ ਆਫਰ ਹੋਏਗਾ ਤੁਸੀਂ ਇਹ ਨਹੀਂ ਕਰਨਾ ਜਾਂ ਇਹ ਚੀਜ਼ ਕਰਨੀ ਹੈ ਉਹ ਚੀਜ਼ ਨਹੀਂ ਕਰਨੀ ਅਜੇ ਤੱਕ ਤਾਂ ਨਹੀਂ ਕਿਉਂਕਿ ਅਜੇ ਤੱਕ ਇੱਦਾਂ ਦਾ ਕੁਛ ਆਫਰ ਨਹੀਂ ਹੋਇਆ ਅਤੇ ਮੈਂ ਵੀ ਲਾਈਕ ਇਨ ਫਿਊਚਰ ਵੀ ਅਗਰ ਇੱਦਾਂ ਦਾ ਕੁਛ ਆਫਰ ਵੀ ਹੁੰਦਾ ਆ ਅਤੇ ਮਤਲਬ ਮੈਂ ਸੋਚ ਸਮਝ ਕੇ ਓਬਵੀਅਸਲੀ ਕਰੂੰਗੀ ਇਟ ਸ਼ੁੱਡ ਬੀ ਵਰਥ ਇਟ ਹੈ ਨਾ ਕਿ ਅਗਰ ਤੁਹਾਨੂੰ ਬਹੁਤ ਵੱਡੇ ਲੈਵਲ 'ਤੇ ਜਿੱਦਾਂ ਅਗਰ ਬਾਲੀਵੁੱਡ ਦੀ ਕੋਈ ਤੁਹਾਨੂੰ ਬਹੁਤ ਵੱਡਾ ਪ੍ਰੋਜੈਕਟ ਇੱਦਾਂ ਦਾ ਮਿਲ ਰਿਹਾ ਜਿਹਦੇ ਵਿੱਚ ਸਟੋਰੀ ਲਾਈਨ ਜ਼ਿਆਦਾ ਮੈਟਰ ਕਰਦੀ ਹੈ ਤੁਹਾਡਾ ਕੈਰੈਕਟਰ ਮੈਟਰ ਕਰਦਾ ਹੈ ਨਾ ਕਿ ਇੱਦਾਂ ਦੇ ਕੁਛ ਇੰਟੀਮੇਟ ਸੀਨਸ ਵਗੈਰਾ ਅਤੇ ਫਿਰ ਮਤਲਬ ਠੀਕ ਹੈ ਆਈ ਮਾਈਟ ਕੰਸਿਡਰ ਇਟ ਬਟ ਇੱਦਾਂ ਨਹੀਂ ਕਿ ਫੋਰ ਨੋ ਰੀਜ਼ਨ ਜਦੋਂ ਕੋਈ ਮਤਲਬ ਹੀ ਨਹੀਂ ਹੈ ਸੈਂਸਲੈਸ ਸੀਨਸ ਉਹ ਤਾਂ ਲਾਈਕ ਆਈ ਵੋਂਟ ਡੂ ਇਟ ਮਾਈ ਸੈਲਫ ਸੋ ਹੁਣ YCB 2 ਦੀ ਜਿਹੜੀ ਸ਼ੂਟਿੰਗ ਸਟਾਰਟ ਹੋਏਗੀ ਸਾਰੇ ਜਾਣੇ ਬਹੁਤ ਐਕਸਾਈਟਡ ਹੈ ਤਾਂ ਓਬਵੀਅਸਲੀ ਟੀਮ ਜ਼ਿਆਦਾ ਐਕਸਾਈਟਡ ਹੈਗੀ ਹੈ ਸੋ ਕੋਈ ਨਵੇਂ ਕਰੈਕਟਰਸ ਵੀ ਆਉਣ ਵਾਲੇ ਕਿ ਉਹ ਸਾਰੇ ਪੁਰਾਣੇ ਕਰੈਕਟਰਸ ਦੀ ਹੀ ਕਹਾਣੀ ਜਿਹੜੀ ਚੱਲੇਗੀ ਨਹੀਂ ਅਜੇ ਤੱਕ ਤਾਂ ਸਾਰੇ ਪੁਰਾਣੇ ਕੈਰੈਕਟਰਸ ਜਿਹੜਾ ਜੋਧ ਦਾ ਕੈਰੈਕਟਰ ਜਿਹੜਾ ਲਵਦੀਪ ਸਿੰਘ ਦਾ ਕੈਰੈਕਟਰ ਉਹ ਨਵਾਂ ਇੰਟਰੋਡਿਊਸ ਹੋਇਆ ਕੰਟੀਨਿਊ ਹੋਏਗਾ ਅੱਗੇ ਅਤੇ ਅਦਰਵਾਈਜ਼ ਜਿਹੜੇ ਪਹਿਲਾਂ ਸੀਗੇ ਉਹੀ ਸੋ ਨਵੀਂ ਤਿਆਰੀ ਕੁਛ ਕੀਤੀ ਹੈ ਜੋਤ ਦੇ ਲਈ ਜੋਤ ਹੋਰ ਕਿੰਨੀ ਕੁ ਸੈਂਸੀਬਲ ਦਿਖਾਈ ਜਾਏਗੀ ਇਸ ਚੀਜ਼ 'ਤੇ ਤਿਆਰੀ ਫੋਕਸ ਕੀਤਾ ਗਿਆ ਐਕਚੁਅਲੀ ਜਦੋਂ ਫਸਟ ਸੀਜ਼ਨ ਆਇਆ ਸੀ ਤਾਂ ਮੈਂ ਆਪਣੇ ਆਪ ਨੂੰ ਜਿਵੇਂ ਛੋਟੀ ਛੋਟੀ ਚੀਜ਼ ਤੋਂ ਬਹੁਤ ਕ੍ਰਿਟੀਸਾਈਜ਼ ਮੈਂ ਸੈਲਫ ਕ੍ਰਿਟੀਸਾਈਜ਼ ਬਹੁਤ ਕਰਦੀ ਹਾਂ ਕਿ ਕਿੱਥੇ ਕਿੱਥੇ ਮੇਰੀ ਐਕਟਿੰਗ 'ਚ ਕਮੀ ਸੀਗੀ ਜਾਂ ਲੁਕਸ 'ਚ ਕਮੀ ਸੀਗੀ ਜਾਂ ਇਨ ਜਨਰਲ ਜਿਵੇਂ ਸੈੱਟ 'ਤੇ ਬਿਹੇਵੀਅਰ ਵੀ ਅਤੇ ਮੈਂ ਛੋਟੀ ਛੋਟੀ ਚੀਜ਼ਾਂ ਨੂੰ ਬਹੁਤ ਮੈਂ ਸੋਚਿਆ ਸੀਗਾ ਅਤੇ ਪਹਿਲਾਂ ਪਤਾ ਵੀ ਨਹੀਂ ਸੀਗਾ ਮੈਨੂੰ ਤਾਂ ਸੀਗਾ ਕਿ ਜਿਵੇਂ ਨੈਕਸਟ ਈਅਰ ਹੀ ਸ਼ੂਟ ਹੋਊਗਾ ਕਿਉਂਕਿ ਇਸ ਸਾਲ ਐਕਸਪੈਕਟਡ ਨਹੀਂ ਸੀਗਾ ਕਿ ਜਿੱਦਾਂ ਹੁਣ ਜੁਲਾਈ 'ਚ ਐਪੀਸੋਡਸ ਖਤਮ ਹੋ ਰਹੇ ਸਪਟੈਂਬਰ 'ਚ ਨਾਲੇ ਸ਼ੂਟ ਸ਼ੁਰੂ ਹੋ ਜੂਗਾ ਅਤੇ ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਮੈਂ ਜੇ ਮੈਂਟਲੀ ਪ੍ਰਪੇਅਰ ਨਹੀਂ ਹੋਈ ਕਿ ਮੈਂ ਬਹੁਤ ਸਾਰੀਆਂ ਪ੍ਰਿਪਰੇਸ਼ਨਸ ਕਰਨੀਆਂ ਸੀਗੀਆਂ ਕਿ ਪਰਸਨੈਲਿਟੀ ਵਾਈਜ਼ ਵੀ ਉੱਦਾਂ ਵੀ ਮੈਂ ਆਈ ਵਾਂਟਡ ਟੂ ਥਿੰਕ ਐਵਰੀਥਿੰਗ ਥਰੂ ਅਤੇ ਬਟ ਠੀਕ ਹੈ ਹੁਣ ਅਤੇ ਹੁਣ ਕਰਨਾ ਤਾਂ ਕੰਮ ਕਰਨਾ ਹੀ ਆ ਅੱਛਾ ਇਹ ਇਸ ਸੀਜ਼ਨ ਦੇ ਵਿੱਚ YCB 2 ਦੇ ਵਿੱਚ ਕਿ ਤੁਹਾਡੀ ਸਾਰਿਆਂ ਦੀ ਆਇਲਸ ਖਤਮ ਹੋਏਗੀ ਕਿ ਨਹੀਂ ਸੀਜ਼ਨ 1 ਦੇ ਵਿੱਚ ਤਾਂ ਆਇਲਸ ਕਿਤੇ ਸਾਈਡ 'ਤੇ ਰਹਿ ਗਈ ਹੁਣ ਲੈਟਸ ਸੀ ਕੀ ਹੁੰਦਾ ਅੱਛਾ ਜਦੋਂ ਤੁਸੀਂ ਆਇਲਸ ਕੀਤੀ ਹੈ ਮੋਡਿਊਲਸ ਹੁੰਦੇ ਉਹਦੇ ਤੁਹਾਨੂੰ ਕਿਹੜਾ ਈਜ਼ੀ ਲੱਗਦਾ ਸੀ ਔਰ ਸਭ ਤੋਂ ਜ਼ਿਆਦਾ ਟਫੈਸਟ ਕਿਹੜਾ ਲੱਗਦਾ ਸੀਗਾ ਈਜ਼ੀ ਸਪੀਕਿੰਗ ਈਜ਼ੀ ਲੱਗਦੀ ਸੀ ਮੈਨੂੰ ਅਤੇ ਰੀਡਿੰਗ ਮੈਨੂੰ ਥੋੜ੍ਹੀ ਟਫ ਲੱਗਦੀ ਕਿਉਂਕਿ ਮੇਰੀ ਥੋੜ੍ਹੀ ਸਪੀਡ ਸਲੋ ਹੁੰਦੀ ਹੈ ਅਤੇ ਉਹਦੀ ਟਾਈਮ ਲਿਮਿਟ ਹੁੰਦੀ ਹੈ ਅਤੇ ਮੈਂ ਫਿਰ ਜਦੋਂ ਇੱਕ ਪੈਸੇਜ ਨੂੰ ਇੰਨਾ ਜਿਵੇਂ ਟਾਈਮ ਮੈਨੇਜਮੈਂਟ ਥੋੜ੍ਹੀ ਔਖੀ ਲੱਗਦੀ ਹੈ ਬੇਸਿਕਲੀ ਅਤੇ ਬਾਕੀ ਤਾਂ ਠੀਕ ਹੈ ਬਾਕੀ ਤਾਂ ਠੀਕ ਹੈ ਬਾਕੀ 7.5 ਮੈਂ ਸਕੋਰ ਕਰ ਚੁੱਕੀ ਹੈ ਥੈਂਕ ਯੂ ਸੋ ਮਚ ਜੋਤ ਸਾਨੂੰ ਸਮਾਂ ਦੇਣ ਦੇ ਲਈ ਐਂਡ YCB 2 ਦਾ ਬਹੁਤ ਜ਼ਿਆਦਾ ਬੇਸਬਰੀ ਨਾਲ ਸਾਰਿਆਂ ਨੂੰ ਇੰਤਜ਼ਾਰ ਹੈ ਐਂਡ ਵੀ ਹੋਪ ਕਿ ਜਦੋਂ ਉਹ ਵੀ ਸੈਕਿੰਡ ਜਿਹੜਾ ਸੀਜ਼ਨ ਹੈ ਰਿਲੀਜ਼ ਹੋਏਗਾ ਉਸਨੂੰ ਵੀ ਲੋਕ ਇੰਜੋਏ ਕਰਨਗੇ ਔਰ ਤੁਹਾਡੇ ਹੋਰ ਪ੍ਰੋਜੈਕਟ ਜੋ ਤੁਹਾਡੇ ਡਰੀਮ ਹੈ ਕਿ ਵੱਡੇ ਵੱਡੇ ਮੈਂ OTT ਪਲੈਟਫਾਰਮ 'ਤੇ ਕੰਮ ਕਰਨਾ ਉਹ ਵੀ ਪੂਰਾ ਹੋਵੇ ਇਹੀ ਅਸੀਂ ਚਾਹਵਾਂਗੇ ਸਾਡੇ ਵਿਊਜ਼ ਨੂੰ ਕੁਛ ਕਹਿਣਾ ਚਾਹੋਗੇ ਜਾਂਦੇ ਜਾਂਦੇ ਮੈਂ ਇਹ ਕਹਿਣਾ ਚਾਹੂੰਗੀ ਕਿ ਥੈਂਕ ਯੂ ਸੋ ਮੱਚ ਫੋਰ ਗਿਵਿੰਗ ਸੋ ਮੱਚ ਲਵ ਐਂਡ ਸਪੋਰਟ ਟੂ YCB ਸੀਜ਼ਨ 1 ਅਤੇ ਐਕਸਪੈਕਟਡ ਨਹੀਂ ਸੀਗਾ ਇਟ ਵਾਜ਼ ਆਲ ਬਿਯੋਂਡ ਐਕਸਪੈਕਟੇਸ਼ਨਸ ਅਤੇ ਹੁਣ ਮੈਨੂੰ ਲੱਗਦਾ ਕਿ ਐਜ਼ ਐਨ ਐਕਟਰ ਐਂਡ ਐਜ਼
एन एंटायर टीम रिसपोंसिबिलिटी होर वध गई कि जिन्ना एंटरटेन YCB सीजन 1 ने किया तो उन्ना ही असी थोनू करिए एंड जिहड़ा लाइक जिहड़े तुसीं डिसअपॉइंट हो रहे हो सारे कि सीजन लेट है एपीसोड छेती क्यों खत्म हो गए, आई अश्योर यू कि इट विल बी वर्थ इट, द वेट विल बी वर्थ इट. तो क्यूरियोसिटी उदे मेनटेन रखियो, स्टे ट्यून्ड फॉर सीजन 2. थैंक यू सो मच जोत. सो इस इंसान जोत अरोड़ा और उम्मीद कर रहा थानू इंटरव्यू जी वधिया लगी होगी. YCB 1 सीजन तुसी देखा है सारिया ने और पहले भी इंटरव्यू क्योंकि ओबियसली हुई है तो जोत तो असी गाना भी जरा सुनिया थोड़ा जहा तो उन्होंने ट्राई की गाने की सो वो इंटरव्यूज में तुसी बहुत प्यार दिता है. उम्मीद कर दिया ये जी गलबात है इसको भी इंजॉय करोगे. अगली बार मिलते हैं, हज तक मैंने यानी कि नेहा मन हास्तु दबो इजाजत. सत श्री अकाल.